ਦੋਸਤੋ ਇਸ ਟਾਈਮ ਅਸੀਂ ਮਕੌੜ ਸਾਹਿਬ ਖੜੇ ਆ ਤੇ ਇੱਥੇ ਜਿਹੜਾ ਘੱਗਰ ਦਾ ਲੈਵਲ ਆ ਬਹੁਤ ਜ਼ਿਆਦਾ ਆਪਾ ਤੇ ਰਫ਼ਤਾਰ ਵੀ ਬਹੁਤ ਜ਼ਿਆਦਾ ਤੇਜ਼ ਆ। ਤੁਸੀਂ ਦੇਖ ਸਕਦੇ ਹੋ ਘੱਗਰ ਦਾ ਜਿਹੜਾ ਲੈਵਲ ਆ ਬਹੁਤ ਜ਼ਿਆਦਾ ਅਪ ਹੋਇਆ ਤੁਸੀਂ ਪਾਣੀ ਦੇਖ ਸਕਦੇ ਹੋ। ਜਿੱਥੇ ਤੱਕ ਨਿਗਾਹ ਜਾਂਦੀ ਹੈ ਉੱਥੇ ਤੱਕ ਪਾਣੀ ਹੀ ਪਾਣੀ ਦਿਖਦਾ, ਕਿਉਂਕਿ ਕਈ ਘਰਾਂ 'ਚ ਉੱਥੇ ਪਾਣੀ ਚਲਾ ਗਿਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ ਤੇ ਪਾਣੀ ਦਾ ਤੁਸੀਂ ਜਿਹੜਾ ਘਰਾ ਦੇਖ ਸਕਦੇ ਹੋ ਕਿੰਨੀ ਜਗ੍ਹਾ 'ਚ ਪਾਣੀ ਨੇ ਜਿਹੜਾ ਘਰਾ ਕਰਿਆ ਹੋ। ਤੁਸੀਂ ਖੰਭਾ ਦੇਖ ਸਕਦੇ ਹੋ, ਖੰਭਾ ਲਗਭਗ ਅੱਧਾ ਪਾਣੀ ਵਿੱਚ ਡੁੱਬ ਚੁੱਕਿਆ। ਇਸ ਟਾਈਮ ਜਿਹੜਾ ਬੰਨ ਵੀ ਆ ਉਹ ਕਮਜ਼ੋਰ ਹੋਇਆ ਮਕੌੜ ਸਾਹਿਬ ਦਾ ਖਤਰੇ ਦਾ ਥੋੜ੍ਹਾ ਜਿਹਾ ਮਾਹੌਲ ਆ ਤੇ ਬੰਨ ਜਿਹੜੇ ਕਮਜ਼ੋਰ ਨੇ, ਇੱਥੇ ਥੋੜ੍ਹਾ ਜਿਹਾ ਖਤਰੇ ਦਾ ਮਾਹੌਲ ਹੋਇਆ ਤੁਸੀਂ ਸਾਡੇ ਨਾਲ ਐਵੇਂ ਜੁੜੇ ਰਹੋ। ਅਸੀਂ ਬਿਲਕੁਲ ਸੱਚੀ ਤੇ ਗਰਾਊਂਡ ਲੈਵਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।